खबरां दी शुरुआत वड्डी खबर तों तस्वीरां सामने आईयां ने सिविल हस्पताल मोगा तों हस्पताल प्रबंधकां दी लापरवाही ने मनुखता नूं शर्मसार करके रख दित्ता है जदों सरकारी हस्पताल दे विच एम्बुलेंस आउण च देरी ते चलदियां गर्भवती महिला ने हस्पताल दे वेड़े च ही फर्श ते बच्चे नूं जन्म दे दिता। लोकां दे चीकन ते हंगामे दे बावजूद भी किसे डॉक्टर या हस्पताल स्टाफ जरूरी नहीं समझा होने वाला था, तो फिर उसने साढ़े पांच बजे आए थे ना, 5:03 पे तो उसने डॉक्टर ने एक लेडीज से लिखा के वो अंगूठा लगवा लिया, तो उसने कहा फरीदकोट जाओ ना, तो दसिया जी तो ना तो इतने एम्बूलेंस करा कर दी ना कुछ भी करा कर दी भाई, इतने असी इतने बैठ गए घूम काम के इतने फिर इतने ही हुए बच्चे उधर ना गाड़ी आई ना कुछ ना, बाद चे डॉक्टर भी नहीं आए, जब बच्चा हो रहा था यहाँ कोई कंप्यूटर बाद में भी कोई नहीं आए, जब बच्चा हो गया ना इतने जब भी कोई नहीं आए ना डॉक्टर ना डॉक्टर नहीं पार्किंग जो है बच्चा हाँ जी पार्किंग हो गया बाद चे बस फिर तो इतने लेके गए इतने चक के असी लेके गए अपलोड बच्चे दी पता नहीं जी की हालत है अजे देखे नहीं की हाँ जी साड़ी ऑक्सीजन लग रहा है पता नहीं जी मेनू की गल है की हालत है मैंने देखी नहीं जी बोतल लगी खून दी बोतल लगी। मेरी बहन को सर डिलीवरी का मामला था, पेट में दर्द था, तो सर हमको एम्बुलेंस की सुविधा तो मिली परंतु सर हम जब सर हम लोग इमरजेंसी वार्ड के अंदर आए तो सर ना ही तो रात का स्टाफ ना कोई डॉक्टर ना कोई नर्स ना कोई फोर्थ क्लास का कर्मचारी हमें सर कोई सुविधा नहीं ली, और हमारी हमने अपनी बेटी को जब काफ़ी दिक्कत हुई वो बच्चा जहाँ फ्लोर के ऊपर जहाँ चाहे हम खड़े हुए हैं सर, जब कुत्तों ने खून पिया तो मैं स्ट्रेचर इमरजेंसी स्ट्रेचर निकाल के लाया और पब्लिक ने साथ दिया कि चलो प्राइवेट हॉस्पिटल के अंदर चलते हैं, तो सर हमारे लिए कोई सुविधा नहीं है। डॉक्टर ने रिस्की डिलीवरी केस दसदिया गर्भवती महिला नू फरीदकोट मेडिकल कॉलेज रेफर कर दिता सी पर मौके ते एम्बुलेंस नहीं सी। कोल सुबह 5:15 अंकिता नाम की पेशेंट आई है एम्बुलेंस ते, फर्स्ट बेबी सी 19 साल दी सी, जलालाबाद दी रहने वाली सी, ठीक है। पेशेंट एग्जामिन होया, पेशेंट बहुत हाई रिस्क केस सीगा, उदा खून सिर्फ 6 ग्राम सीगा ते उह लेबर च सी, ठीक है। इन्ना रिस्की पेशेंट दियां बहुत कॉम्प्लीकेशन होंदियां ने पोस्ट डिलीवरी, ठीक है। असी पेशेंट नूं फरीदकोट जाण लई कहा सी जो कि एक सरकारी मेडिकल कॉलेज है वड्डा, ठीक है। बट पेशेंट कहिंदा पहला पेशेंट मान गया कि ठीक है असी चल जाने हैं, इन्हें असी पेशेंट नूं नाल दे रूम च बिठाया जिथे दूसरे पेशेंट्स होंदे ने कि एम्बूलेंस आ रही है तुसी वेट करो, नाल ही साढ़े कोल एक होर पेशेंट आ गया फुल डायलिटेशन ते स्टाफ सारा बिजी हो गया उहदी डिलीवरी कंडक्ट करन च, ठीक है। दैन पेशेंट सानूं कहिंदा कि असी फरीदकोट नहीं जावांगे, असी प्राइवेट ही जावांगे, ठीक है। तो जिस चीज़ के बकायदा पेशेंट आपके साइन दिते हुए ने उपर कि असी फरीदकोट नहीं जाना असी प्राइवेट जावांगे, साइन दे के पेशेंट बिना किसी ने इनफॉर्म किए अपने आप चला गया। मैम उन्होंने कहना है कि धक्के नाल जिहड़े थंब इंप्रेशन लगाए गए है उन्होंने नहीं नहीं धक्के नाल कुछ नहीं लगवाया जाता, देखो हर चीज़ की डॉक्यूमेंटेशन होंगी है। कल नूं पेशेंट तुसी कह रहे पेशेंट कह रहा कि कल नूं पेशेंट साढ़े ते कुछ भी इल्जाम लगवा सकता सी ना, जे पेशेंट ने आपके मूहों कोई गल कही है सानू उहदी डॉक्यूमेंटेशन तो चाहिए है ना, अजकल बिना डॉक्यूमेंटेशन तो कोई यकीन तक करता नहीं। मारकुट भी की गई है उन्होंने शर्ट फाड़ी, प्लीज मारकुट कौन करेगा, इदा तो मैं कुछ कह दिनी हाँ तुम उ यकीन कर लो गे हाँ जी, इदा तो जो पेशेंट कह रहे हैं कि पेशेंट ने मारकुट की है तो फिर मैं कुछ भी कह दिनी हाँ यकीन करोगे, पहली गल मैं क्यों कोई गलत बयान देव, ठीक है। इट इज़ वेरी ईजी टू से कुछ, पेशेंट बिल्कुल ठीक है फिलहाल ठीक है, असं उन्होंने मोनीटर कर रहे हैं। उधर मीडिया के दखल तो बाद सेहत विभाग हरकत दे विच आया ते जच्चा बच्चा दोनों नूं दाखिल करके इलाज शुरू किया। उधर सेहत विभाग चंडीगढ़ ने इस पूरे मामले दी सिविल सर्जन तो रिपोर्ट मंगी है, स्टाफ वालों लापरवाही वर्तन दे चलदियां सख्त कार्रवाई करने दे हुक्म दिते गए ने। SMO डॉक्टर राजेश अत्री ने कहा कि मामले की जांच शुरू कर दी गई है, जांच विच जिहड़े स्टाफ मैंबर की लापरवाही सामने आवेगी उन्होंने खिलाफ बनती विभागी कार्रवाई की जाएगी।
ਪਠਾਨਕੋਟ ਦੇ ਇਲਾਕਾ ਪਰਮਾਨੰਦ ਤਾਰਾਗੜ੍ਹ ਰੋਡ ਦੇ ਉੱਤੇ ਮਾਹੌਲ ਉਸ ਸਮੇਂ ਤਣਾਪੂਰਨ ਹੋ ਗਿਆ ਜਦੋਂ ਲੋਕਾਂ ਨੇ ਧਰਨਾ ਲਗਾ ਕੇ ਰੋਡ ਜਾਮ ਕਰ ਦਿੱਤਾ। ਦਰਅਸਲ ਇੱਕ ਨੌਜਵਾਨ ਦੀ ਟਰੱਕ ਦੀ ਚਪੇਟ 'ਚ ਆਉਣ ਦੇ ਕਾਰਨ ਮੌਤ ਹੋ ਗਈ ਸੀ, ਜਿਸ ਦੇ ਗੁੱਸੇ 'ਚ ਆਏ ਲੋਕਾਂ ਨੇ ਵਿਧਾਇਕ ਅਤੇ ਪ੍ਰਸ਼ਾਸਨ ਖਿਲਾਫ਼ ਨਾਅਰੇਬਾਜ਼ੀ ਕੀਤੀ। ਉਨ੍ਹਾਂ ਦਾ ਕਹਿਣਾ ਹੈ ਕਿ ਡੀਸੀ ਦੇ ਹੁਕਮਾਂ ਦੇ ਅਨੁਸਾਰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 7 ਵਜੇ ਤੱਕ ਸ਼ਹਿਰ ਦੇ ਵਿੱਚ ਵੱਡੇ ਵਾਹਨਾਂ 'ਤੇ ਰੋਕ ਲਗਾਈ ਗਈ ਹੈ, ਪਰ ਫਿਰ ਵੀ ਵੱਡੇ ਵਾਹਨ ਸ਼ਹਿਰ ਦੇ ਵਿੱਚੋਂ ਲੰਘ ਰਹੇ ਨੇ ਤੇ ਨਿਤ ਦਿਨ ਹਾਦਸਿਆਂ ਨੂੰ ਸੱਦਾ ਦੇ ਰਹੇ ਨੇ। ਅੱਜ ਤੋਂ 2 ਸਾਲ ਪਹਿਲਾਂ ਇਸੇ ਰੋਡ 'ਤੇ ਪਿੰਡ ਤੰਗੋ ਸਾਹ ਦੇ ਚੌਂਕ ਦੇ ਵਿੱਚ ਇੱਕ ਐਕਸੀਡੈਂਟ ਹੋਇਆ ਸੀ। ਜੰਡੀ ਚੌਂਤੇ ਤੋਂ ਬੰਦਾ ਸੀ, ਉਹਦੀ ਅਸੀਂ ਡੈਡ ਬਾਡੀ ਖੁਰਪੀ ਦੇ ਨਾਲ ਇਕੱਠੀ ਕਰਕੇ ਅਤੇ ਭੇਜੀ ਸੀ ਡੀਸੀ ਸਾਹਿਬ ਦੇ ਦਫ਼ਤਰ। ਡੀਸੀ ਸਾਹਿਬ ਨੇ 7 ਵਜੇ ਤੋਂ ਲੈ ਕੇ ਸਵੇਰ ਤੋਂ ਅਤੇ ਸ਼ਾਮ ਦੇ 7 ਵਜੇ ਤੱਕ ਰੋਡ ਖਾਲੀ ਟਰੱਕ ਭਰਿਆ ਟਰੱਕ ਬੰਦ ਕੀਤੇ ਦੇ ਆ। ਉਹਨਾਂ ਦੇ ਆਰਡਰ ਹੋਣ ਦੇ ਬਾਵਜੂਦ ਵੀ ਧੱਕੇ ਨਾਲ ਟਰੱਕ ਚੱਲਦੇ ਆ, ਦਿਨੇ ਵੀ ਔਰ ਰਾਤੀ ਵੀ। ਇਹ ਜਿਹੜੀ ਡੈਡ ਬਾਡੀ ਹੋਈ ਆ ਬਹੁਤ ਦੁੱਖਦਾਇਕ, ਹਰਦਾ ਮਤਲਬ ਹਿਰਦੇ ਰੋ ਰਿਹਾ ਸਾਡਾ। ਅਤੇ ਬਾਕੀ ਅਫਸਰ ਜਦੋਂ ਅਸੀਂ ਕਿਤੇ ਧਰਨਾ ਲਾਉਂਦੇ ਹਾਂ ਜਾਂ ਕੋਈ ਗੱਲ ਕਰਦੇ ਹਾਂ ਵੀ ਸਾਡੇ ਰੋਡ ਦੀ ਪਿੰਡ ਦੀ ਇਹ ਗੱਲ ਸੁਣੋ ਅਤੇ ਸਾਨੂੰ ਧਮਕਾਉਂਦੇ ਆਣ ਕੇ ਵੀ ਤੁਹਾਡੇ ਦੇ ਉੱਤੇ ਪਰਚਾ ਕੀਤਾ ਜਾਏਗਾ। ਇਹ ਬਿਜਲੀ ਬੋਰਡ ਦੇ ਵਿੱਚ ਵਿਪਨ ਕੁਮਾਰ ਲੱਗਾ ਡੇਲੀ ਬੇਸ 'ਤੇ ਵਿਚਾਰਾ, ਪਤਾ ਨਹੀਂ ਕਿੱਦਾਂ ਕੰਮ ਕਰਦਾ। ਉਹਦੇ ਮਾਂ ਪਿਓ ਦੇਖੋ, ਪਿਓ ਦੀ ਹਾਲਤ, ਮਾਂ ਉਹਦੀ ਬੈਠੀ ਦੀ ਹੈ, ਗਰੀਬ ਬੱਚਾ ਉਹਦੀ ਉਹ ਕੰਡੀਸ਼ਨ ਖਰਾਬ ਹੈ। ਡੈਡ ਬਾਡੀ ਦੇਖੋ, ਉਹਦੀ ਫੋਟੋ ਖਿੱਚੋ, ਉਹਦੇ ਟਾਇਰਾਂ ਦੇ ਵਿੱਚ ਫਸਿਆ ਪਿਆ। ਅੱਜ ਕਿਉਂ ਨਹੀਂ ਕੋਈ ਵੀ ਪ੍ਰਸ਼ਾਸਨ ਦਾ ਬੰਦਾ ਇੱਥੇ ਹਾਜ਼ਰ ਹੋ ਕੇ ਕਹਿੰਦਾ ਵੀ ਅਸੀਂ ਪਰਚਾ ਕਰਦੇ ਹਾਂ? ਅਤੇ ਇਸ ਰੋਡ ਨੂੰ ਸਾਡੀ ਇਹ ਹੀ ਬੇਨਤੀ ਹੈ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਦੋਂ ਤੱਕ ਚੱਲਦਾ ਰੋਡ ਬੰਦ ਕੀਤਾ ਜਾਏ, ਖਾਲੀ ਵੀ ਅਤੇ ਭਰਿਆ ਵੀ। ਰਾਤ ਨੂੰ ਆਰਡਰ ਦਿੱਤੇ ਦਾ ਉਹ ਰਾਤ ਨੂੰ ਚਲਾਉਣ, ਬੜਾ ਗਮਗੀਨ ਮਾਹੌਲ ਹੈ। ਕਹਿਣ ਵਾਲੀ ਸਥਿਤੀ ਇੱਥੇ ਕੋਈ ਨਹੀਂ, ਇੱਕ ਮਜ਼ਲੂਮ ਬਾਪ ਉੱਥੇ ਬੈਠਾ ਜਿਹਦਾ ਇੱਕੋ ਇੱਕ ਪੁੱਤਰ ਆ ਜਿਹੜਾ ਨਾ ਇਹ ਸੈਂਡਲੈਂਡ ਮਾਫੀਆ ਜਿਹੜਾ ਇਹਨਾਂ ਨੇ ਖੋਲਿਆ, ਔਰ ਇਹ ਗਿਣੀ ਮਿੱਥੀ ਸਾਜਿਸ਼ ਹੈ। ਇਹ ਐਕਸੀਡੈਂਟ ਮੈਂ ਨਹੀਂ ਇਹਨੂੰ ਮੰਨਦਾ, ਇਹ ਕਤਲ ਹੈ, ਔਰ ਇਹ ਕਤਲ ਗਿਣਿਆ ਮਿੱਥਿਆ ਕਤਲ ਹੈ ਜਿਹੜਾ ਸਰਕਾਰ ਨੁਮਾਇੰਦੀ ਜਿਹੜੇ ਇੱਥੋਂ ਦੇ ਨੁਮਾਇੰਦੇ ਨੇ, ਮੈਂ ਤਾਂ ਸਿੱਧੋ ਸਿੱਧੀ ਨਾਂ ਲਊਂਗਾ, ਐਮ ਐਲ ਏ ਜਗਿੰਦਰਪਾਲ ਜਿਹੜਾ ਉਹ ਇਹਦੇ ਲਈ ਬਿਲਕੁਲ ਜਿਹੜਾ ਨਾ ਜ਼ਿੰਮੇਵਾਰ ਹੈ। ਅੱਜ ਪੁਲਿਸ ਇੱਥੇ ਆਈ ਹੈ, ਤੁਸੀਂ ਦੇਖੋ ਪੁਰਾਣੇ ਤਾਰ ਜਿਹੜਾ ਭਾਈ ਸਾਹਿਬ ਨੇ ਕਿਹਾ ਕਿ 7 ਵਜੇ ਤੋਂ ਪਹਿਲਾਂ ਜਿਹੜੇ ਨਾ ਵਹੀਕਲ ਲੋਡਡ ਵਹੀਕਲ ਸੜਕ 'ਤੇ ਨਹੀਂ ਆਉਣੇ। ਪੁਰਾਣੇ ਤਾਰਾਗੜ੍ਹ ਤੋਂ ਲੈ ਕੇ ਕਥਲੋਰ ਤੱਕ ਰੋਡ ਜੈਮਲ ਸਿੰਘ ਤੱਕ ਜਿਹੜੇ ਨਾ ਲੋਡਡ ਵਹੀਕਲਾਂ ਦੀ ਲੱਗੀ ਹੋਈ ਆ, ਐਡਾ ਸ਼ਰਮਨਾਕ ਕਰ ਆ ਇਹ ਸਾਨੂੰ ਅੱਜ ਕਿੱਥੇ ਨਾ ਹੋ। ਜਿਹੜੇ ਕਹਿੰਦੇ ਕਿ ਸਾਰਾ ਇਲਾਕਾ ਮੇਰੇ ਧੀਆਂ ਪੁੱਤਰ ਨੇ, ਕਿੱਥੇ ਗਏ ਨਾ ਹੋ? ਉਹਨਾਂ ਨੂੰ ਆਉਣਾ ਚਾਹੀਦਾ ਸੀ, ਇਸ ਪਰਿਵਾਰ ਦਾ ਦੁੱਖ ਵਡਾਉਣਾ ਚਾਹੀਦਾ ਸੀ, ਬਜਾਏ ਪਰਿਵਾਰ ਦਾ ਦੁੱਖ ਵਡਾਉਣ ਦੇ ਉੱਥੇ ਤਮਾਸ਼ਾ ਦੇਖਿਆ ਜਾ ਰਿਹਾ। ਮੈਂ ਇਹ ਸਮਝਣਾ ਕਿ ਇਸ ਤੋਂ ਸ਼ਰਮਨਾਕ ਕਰ ਆ ਕੋਈ ਨਹੀਂ ਹੈਗਾ। ਭਾਰਤ ਦੇ ਵਿੱਚ ਲਗਾਤਾਰ ਕੋਰੋਨਾ ਮਾਮਲਿਆਂ 'ਚ ਗਿਰਾਵਟ ਨਜ਼ਰ ਆ ਰਹੀ ਹੈ। ਪਿਛਲੇ ਕਈ ਮਹੀਨਿਆਂ ਤੋਂ ਐਕਟਿਵ ਮਰੀਜ਼ਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ 9 ਲੱਖ ਤੋਂ ਪਾਰ ਮਰੀਜ਼ਾਂ ਦਾ ਅੰਕੜਾ ਸੀ, ਪਰ ਐਕਟਿਵ ਮਰੀਜ਼ਾਂ ਦੀ ਗਿਣਤੀ 'ਚ ਗਿਰਾਵਟ ਵੇਖਣ ਨੂੰ ਮਿਲੀ ਹੈ। ਜੇਕਰ ਪਿਛਲੇ 24 ਘੰਟਿਆਂ ਦੀ ਗੱਲ ਕੀਤੀ ਜਾਵੇ ਤਾਂ 90,000 ਦੇ ਕਰੀਬ ਮਰੀਜ਼ ਪਿਛਲੇ 24 ਘੰਟਿਆਂ ਦੇ ਵਿੱਚ ਰਿਕਵਰ ਹੋ ਗਏ ਨੇ। ਜੇਕਰ ਨਵੇਂ ਮਾਮਲਿਆਂ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ 24 ਘੰਟਿਆਂ ਦੇ ਵਿੱਚ 74,000 ਦੇ ਕਰੀਬ ਨਵੇਂ ਮਾਮਲੇ ਸਾਹਮਣੇ ਆਏ ਨੇ। ਇਸ ਸਮੇਂ ਭਾਰਤ ਦੇ ਵਿੱਚ ਕੋਰੋਨਾ ਮਰੀਜ਼ਾਂ ਦਾ ਅੰਕੜਾ 70 ਲੱਖ ਤੋਂ ਪਾਰ ਪਹੁੰਚ ਚੁੱਕਿਆ ਹੈ, ਪਰ ਐਕਟਿਵ ਮਰੀਜ਼ਾਂ ਦੀ ਗੱਲ ਕੀਤੀ ਜਾਵੇ ਤਾਂ ਭਾਰਤ ਦੇ ਵਿੱਚ ਗਿਣਤੀ 8,60,000 ਦੇ ਕਰੀਬ ਹੈ। ਸਿਹਤ ਵਿਭਾਗ ਦੇ ਤਾਜ਼ਾ ਅੰਕੜਿਆਂ ਦੇ ਅਨੁਸਾਰ ਹੁਣ ਤੱਕ ਭਾਰਤ ਦੇ ਵਿੱਚ 60 ਲੱਖ ਤੋਂ ਵੱਧ ਲੋਕ ਰਿਕਵਰ ਹੋ ਗਏ ਨੇ। ਸਤੰਬਰ ਨੂੰ ਹੋਏ ਕਤਲ ਮਾਮਲੇ ਨੂੰ ਲੈ ਕੇ ਕਸਬਾ ਬਾਗਾ ਪੁਰਾਣਾ ਦੇ ਪਿੰਡ ਕਲੀਕੇ ਦੇ ਲੋਕਾਂ ਦੇ ਵੱਲੋਂ ਥਾਣਾ ਬਾਗਾ ਪੁਰਾਣਾ ਦੇ ਬਾਹਰ ਧਰਨਾ ਲਗਾਇਆ ਗਿਆ। ਜਾਣਕਾਰੀ ਦੇ ਮੁਤਾਬਿਕ ਕੁਝ ਦਿਨ ਪਹਿਲਾਂ ਪਿੰਡ ਵਿੱਚ ਇੱਕ ਕਤਲ ਦਾ ਮਾਮਲਾ ਸਾਹਮਣੇ ਆਇਆ ਸੀ। ਦਰਅਸਲ ਇੱਕ ਵਿਆਹ ਸਮਾਗਮ ਦੇ ਦੌਰਾਨ ਚੱਲ ਰਹੇ ਡੀਜੇ ਨੂੰ ਬੰਦ ਕਰਨ ਨੂੰ ਲੈ ਕੇ ਝਗੜਾ ਹੋ ਗਿਆ। ਇਸ ਝਗੜੇ ਵਿੱਚ ਅਵਤਾਰ ਸਿੰਘ ਦੀ ਮੌਤ ਹੋ ਗਈ ਸੀ, ਪਰੰਤੂ ਦੋਸ਼ੀਆਂ ਨੂੰ ਫੜਨ ਨੂੰ ਲੈ ਕੇ ਪੁਲਿਸ ਵੱਲੋਂ ਇੱਕ ਮਹੀਨਾ ਹੋਣ ਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਮ੍ਰਿਤਕ ਦੀ ਪਤਨੀ ਨੇ ਦੱਸਿਆ ਕਿ ਉਨ੍ਹਾਂ ਨੂੰ ਇਨਸਾਫ ਲੈਣ ਲਈ ਅਤੇ ਦੋਸ਼ੀਆਂ ਨੂੰ ਫੜਨ ਦੇ ਲਈ ਮਜਬੂਰਨ ਥਾਣਾ ਬਾਗਾ ਪੁਰਾਣਾ ਦੇ ਬਾਹਰ ਧਰਨਾ ਲਗਾਉਣਾ ਪੈ ਰਿਹਾ ਹੈ। ਸਾਡੀ ਕੋਈ ਸੌਂਦਾ ਨਹੀਂ ਜੀ, ਅਸੀਂ ਬਹੁਤ ਦਿਨ ਹੋ ਗਏ, 15 ਤਰੀਕ ਦੀ ਡੈਥ ਹੋਈ ਮੇਰੇ ਘਰਾਂ ਵਾਲੇ ਦੀ, ਸਾਡੀ ਕੋਈ ਨਹੀਂ ਸੁਣਵਾਈ ਕੀਤੀ ਇਹਨਾਂ ਨੇ, ਅਸੀਂ ਤਾਂ ਧਰਨਾ ਲਾਇਆ ਜੀ। ਡੈਥ ਗਾਂਹ ਕਿਸੇ ਦੇ ਡੀਜੇ ਲੱਗੇ ਸੀ, ਉਹ ਗਾਂਹ ਕਿਸੇ ਨਾਲ ਲੜਾਈ ਹੋਈ ਸੀ, ਪਹਿਲਾਂ ਮੇਰੇ ਜੇਠ ਦੇ ਇਹਦੇ ਮਾਰਿਆ ਗੜਾਸਾ, ਮੁੜ ਕੇ ਮੇਰੇ ਘਰਾਂ ਵਾਲੇ ਦੇ ਮਾਰ ਕੇ ਉਹਨਾਂ ਨੇ ਜਮਾਂ ਹੀ ਉੱਥੇ ਖਤਮ ਕਰਤਾ। ਮੁੜ ਕੇ ਅਸੀਂ ਰਾਸਤੇ 'ਚ ਮੇਰਾ ਮੈਂ ਅਤੇ ਮਿੱਤਰਾਂ ਨੇ ਲਈ ਆਉਂਦੇ ਸੀਗੇ ਅਤੇ ਸਾਡੀ ਖਿੱਚਾ ਤੋਂ ਹੀ ਉੱਥੇ ਕੀਤੀ, ਮੁੜ ਕੇ ਇਹਦੇ ਨਾਲ ਹੀ ਇਹਨਾਂ ਨੇ ਗੜਾਸਾ ਇਹਦੇ ਮਾਰਿਆ ਉਹਨਾਂ ਨੇ। ਥੋੜੀ ਹੈਲਪ ਕਰਦੇ, ਸਾਡੀ ਕੋਈ ਹੈਲਪ ਨਹੀਂ ਕੀਤੀ ਇਹਨਾਂ ਨੇ ਹਜੇ ਤੱਕ।
नहीं होर किसी नु नहीं मिले हजे जो साडी इन्होंने नहीं सुनवाई की साडे दो जख्मी है खत्म किसी नु नहीं साडी सुनवाई हजे की तुहाडी हुण की मंग साडी यही है वी सानू दोषी फड़े जाण होर साडी कोई मंग नहीं बच्चे मेरे नहीं कहने के हां मिले ਉਥੇ ਇਸ ਮਾਮਲੇ ਦੇ ਵਿੱਚ ਐਸ ਏ ਹਰਮਨਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ 6 ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਦੋਸ਼ੀਆਂ ਨੂੰ ਫੜਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ 15 ਸਤੰਬਰ ਨੂੰ ਕਤਲ ਹੋਇਆ ਸੀ ਜਿਸ ਸਬੰਧ ਵਿੱਚ 138 ਨੰਬਰ ਐਫ ਆਈ ਆਰ ਦਰਜ ਹੋਈ ਹੈ। ਉਸ ਦੇ ਸਬੰਧ ਵਿੱਚ ਜਿਹੜਾ ਵਾਇਟ ਟੌਪ ਹੈ ਸਰ ਇਹਨਾਂ ਨੂੰ ਧਰਨਾ ਲਗਾਉਣ ਦੀ ਕਿਉਂ ਜ਼ਰੂਰਤ ਪਈ ਇਹਨਾਂ ਦਾ ਜਿਹੜਾ ਇੰਨਾ ਟਾਈਮ ਹੋ ਗਿਆ ਉਹ ਕਿੰਨੇ ਵੀ ਦੋਸ਼ੀਆਂ ਨੂੰ ਜਿਹੜਾ ਹੈ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ। ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਦੇ ਵਾਰੰਟ ਵੀ ਇਸ਼ੂ ਕਰਵਾਏ ਹੋਏ ਨੇ, ਹੋਰ ਵੀ ਉਹਨਾਂ ਦੀ ਸਾਰਾ ਜੋ ਹੈਗਾ ਕਰਵਾ ਰਹੇ ਹਾਂ ਅਤੇ ਹਰ ਐਫਰਟ ਜਿਹੜੀ ਉਹ ਕੀਤੀ ਜਾ ਰਹੀ ਹੈ, ਪਰ ਦੋਸ਼ੀ ਰੂਹ ਖੁਸ਼ ਹੋਏ ਨੇ, ਅਜੇ ਤੱਕ ਗ੍ਰਿਫਤਾਰ ਨਹੀਂ। ਨਹੀਂ ਸਾਡੇ ਉੱਤੇ ਕੋਈ ਸਿਆਸੀ ਦਬਾਅ ਨਹੀਂ ਹੈਗਾ। ਸਾਡੇ ਸੀਨੀਅਰ ਅਫਸਰ ਮਾਣਯੋਗ ਐਸ ਐਸ ਪੀ ਸਾਹਿਬ ਜਿਹੜੇ ਨੇ ਉਹ ਬਹੁਤ ਇਮਾਨਦਾਰ ਅਤੇ ਵਧੀਆ ਅਫਸਰ ਨੇ ਅਤੇ ਨਾ ਹੀ ਉਹ ਕਿਸੇ ਦੀ ਇਹੋ ਜਿਹੀ ਕੋਈ ਇਹੋ ਜਿਹੇ ਮਸਲੇ ਦੇ ਵਿੱਚ ਕਿਸੇ ਦੀ ਕੋਈ ਗੱਲ ਸੁਣਦੇ ਨੇ। ਸਰ ਜਿਹੜਾ ਹੈਗਾ ਦੋਸ਼ੀ ਕਦੋਂ ਤੱਕ ਫੜੇ ਜਾਣ ਦਾ ਜਿਹੜਾ ਹੈਗਾ ਵੀ ਇਹਨਾਂ ਨੂੰ ਅਸੀਂ ਜਲਦੀ ਤੋਂ ਜਲਦੀ ਇਹਨਾਂ ਦੋਸ਼ੀਆਂ ਨੂੰ ਫੜਾਂਗੇ। ਸ਼੍ਰੀ ਹੇਮਕੁੰਡ ਸਾਹਿਬ ਉਹ ਮਹਾਨ ਧਾਰਮਿਕ ਅਸਥਾਨ ਜਿੱਥੇ ਦੇਸ਼ ਦੁਨੀਆ ਤੋਂ ਹਰ ਸਾਲ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਪਹੁੰਚਦੀ ਹੈ। ਕਰੀਬ ਮਹੀਨਾ ਕੁ ਦਰਸ਼ਨਾਂ ਬਾਅਦ ਸ਼੍ਰੀ ਹੇਮਕੁੰਡ ਸਾਹਿਬ ਦੇ ਕਪਾਟ ਬੰਦ ਹੋ ਗਏ ਨੇ। 10 ਅਕਤੂਬਰ ਤੋਂ ਦੁਪਹਿਰ 1:30 ਵਜੇ ਇਸ ਮਹਾਨ ਅਸਥਾਨ ਦੇ ਕਪਾਟ ਬੰਦ ਕਰ ਦਿੱਤੇ ਗਏ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਪਹਿਲਾਂ ਆਪਣੀਆਂ ਤਿਆਰੀਆਂ ਮੁਕੰਮਲ ਕੀਤੀਆਂ ਗਈਆਂ। ਆਖਰੀ ਦਿਨ ਕਪਾਟ ਬੰਦ ਹੋਣ ਦੇ ਮੌਕੇ ਤੇ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਪਵਿੱਤਰ ਸਰੋਵਰ ਵਿੱਚ ਆਸਥਾ ਦੀ ਡੁਬਕੀ ਲਗਾਈ। 4 ਸਤੰਬਰ ਨੂੰ ਸ਼੍ਰੀ ਹੇਮਕੁੰਡ ਸਾਹਿਬ ਦੀ ਯਾਤਰਾ ਸ਼ੁਰੂ ਹੋਈ ਸੀ। 10 ਅਕਤੂਬਰ ਨੂੰ ਕਪਾਟ ਬੰਦ ਹੋਏ। ਇਸ ਸਾਲ ਕਰੀਬ 8,000 ਤੋਂ 10,000 ਸ਼ਰਧਾਲੂ ਦਰਸ਼ਨ ਕਰਨ ਪਹੁੰਚੇ। ਕੇਂਦਰ ਸਰਕਾਰ ਦੇ ਵੱਲੋਂ ਪਾਸ ਕੀਤੇ ਗਏ ਖੇਤੀ ਕਾਨੂੰਨਾਂ ਅਤੇ ਬਿਜਲੀ ਸੋਧ ਐਕਟ 2020 ਦਾ ਵਿਰੋਧ ਕਰ ਰਹੇ ਕਿਸਾਨ ਸੰਗਠਨਾਂ ਨੇ ਜੀਰਾ ਨਜ਼ਦੀਕ ਅੰਮ੍ਰਿਤਸਰ ਫਰੀਦਕੋਟ ਨੈਸ਼ਨਲ ਹਾਈਵੇ ਨੂੰ ਪੂਰੀ ਤਰ੍ਹਾਂ ਦੇ ਨਾਲ ਜਾਮ ਕਰ ਦਿੱਤਾ, ਜਿਸ ਨਾਲ 2 ਘੰਟੇ ਲਈ ਆਵਾਜਾਈ ਪੂਰੀ ਤਰ੍ਹਾਂ ਦੇ ਨਾਲ ਠੱਪ ਹੋ ਗਈ। ਕਿਸਾਨ ਸੰਗਠਨਾਂ ਦੇ ਨੇਤਾਵਾਂ ਨੇ ਕਿਹਾ ਕਿ ਮੋਦੀ ਸਰਕਾਰ ਤੇ ਕੋਈ ਅਸਰ ਨਹੀਂ ਹੈ, ਜਦਕਿ ਕਿਸਾਨਾਂ ਦਾ ਸੰਘਰਸ਼ ਲਗਾਤਾਰ ਜਾਰੀ ਹੈ। ਉਨ੍ਹਾਂ ਨੇ ਕਿਹਾ ਕਿ ਮਜਬੂਰ ਹੋ ਕੇ ਅੱਜ ਉਨ੍ਹਾਂ ਨੇ ਨੈਸ਼ਨਲ ਹਾਈਵੇ ਨੂੰ ਜਾਮ ਕਰਨਾ ਪਿਆ। ਕਿਸਾਨ ਸੰਗਠਨਾਂ ਦੇ ਨੇਤਾਵਾਂ ਨੇ ਕਿਹਾ ਕਿ ਕੇਂਦਰ ਸਰਕਾਰ ਦੇ ਵੱਲੋਂ ਪਾਸ ਕੀਤੇ ਗਏ 3 ਕਿਸਾਨ ਵਿਰੋਧੀ ਕਾਲੇ ਕਾਨੂੰਨ ਅਤੇ ਬਿਜਲੀ ਸੋਧ ਐਕਟ 2020 ਨੂੰ ਤੁਰੰਤ ਰੱਦ ਕਰਨ। ਬਲਵਾਗ ਸਿੰਘ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰੀਆਂ ਸੂਬਾ ਕਮੇਟੀ ਮੈਂਬਰ। ਅੱਜ ਅਸੀਂ ਜਿਹੜਾ ਹਾਥਰਸ ਦੇ ਵਿੱਚ ਬਲਾਤਕਾਰ ਕੀਤਾ ਗਿਆ ਦਲਿਤ ਕੁੜੀ ਨਾਲ, ਉਹਦੇ ਸੰਬੰਧ ਦੇ ਵਿੱਚ ਅਸੀਂ ਵਿਰੋਧ ਵਜੋਂ ਅੱਜ 2 ਘੰਟੇ ਦਾ ਜਾਮ ਲਾਇਆ ਹੋਇਆ ਅਤੇ ਅਸੀਂ ਮੰਗ ਕਰ ਰਹੇ ਹਾਂ ਕਿ ਸਰਕਾਰ ਜਿਹੜੀ ਯੂਪੀ ਸਰਕਾਰ ਆ ਫੌਰੀ ਉਹਨਾਂ ਦੋਸ਼ੀਆਂ ਨੂੰ ਸਖ਼ਤ ਤੋਂ ਸਖ਼ਤ ਸਜ਼ਾਵਾਂ ਦੇਵੇ ਅਤੇ ਨਾਲ ਦੀ ਨਾਲ ਜਿਹੜਾ ਆਰਡੀਨੈਂਸ ਕਾਨੂੰਨ ਆਏ ਆ ਉਹਦੇ ਵਿਰੋਧ ਦੇ ਵਿੱਚ ਹਰਿਆਣੇ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੇ ਸੰਘਰਸ਼ ਦੇ ਉੱਤੇ ਉਸ ਪੁਲਿਸ ਨੇ ਹਰਿਆਣੇ ਦੀ ਨੇ ਲਾਠੀਚਾਰਜ ਕੀਤਾ, ਬਹੁਤ ਜ਼ਿਆਦਾ ਕਿਸਾਨਾਂ ਮਜ਼ਦੂਰਾਂ ਨੂੰ ਕੁੱਟਮਾਰ ਕੀਤੀ ਆ, ਉਹਦੀ ਨਿੰਦਿਆ ਵੀ ਕਰਦੇ ਹਾਂ ਅਤੇ ਨਾਲ ਦੀ ਨਾਲ ਉਸ ਮੁੱਦੇ 'ਤੇ ਵੀ ਅਸੀਂ ਅੱਜ 2 ਘੰਟੇ ਦੇ ਜਾਮ ਦੇ ਵਿੱਚ ਬੈਠੇ ਹਾਂ। ਇਹ 2 ਮੁੱਦੇ ਆ, ਜੇਕਰ ਸਰਕਾਰ ਸੈਂਟਰ ਸਰਕਾਰ ਨੇ ਇਸ ਗੱਲ ਨਾ ਗੌਰ ਕੀਤੀ ਇਹਨਾਂ ਮੁੱਦਿਆਂ 'ਤੇ ਤਾਂ ਜਿਹੜੇ ਆਉਣ ਵਾਲੇ ਸੰਘਰਸ਼ ਆ ਸਾਡੇ ਹੋਰ ਤੇਜ਼ ਹੋਣਗੇ। ਇਹ ਪੂਰੇ ਪੰਜਾਬ ਵਿੱਚ 2 ਘੰਟੇ ਦਾ ਜਾਮ ਲਾਇਆ ਕਿਉਂਕਿ ਯੂਪੀ ਦੇ ਵਿੱਚ ਜਿਹੜੀ ਕੁੜੀ ਦਾ ਹਾਥਰਸ ਵਿੱਚ ਜਿਵੇਂ ਜੀਭ ਵੱਢੀ ਗਈ, ਬੜਾ ਨਿਰਦਈ ਪੁਣੇ ਨਾਲ ਉਹਦਾ ਕਤਲ ਕੀਤਾ ਗਿਆ। ਦੂਸਰਾ, ਹਰਿਆਣੇ ਦੇ ਵਿੱਚ ਜਿਵੇਂ ਕਿਸਾਨ ਜਥੇਬੰਦੀਆਂ ਪੰਜਾਬ 'ਚ ਲੜ ਰਹੀਆਂ ਵਾ, ਉਹੀ ਲੜਾਈ ਹਰਿਆਣੇ ਵਾਲੇ ਕਿਸਾਨ ਵੀ ਲੜ ਰਹੇ ਆ। ਉੱਥੋਂ ਦੀ BJP ਦੀ ਸਰਕਾਰ ਨੇ ਕਿਸਾਨਾਂ 'ਤੇ ਲਾਠੀਚਾਰਜ ਕੀਤਾ ਵਾ, ਤਸ਼ੱਦਦ ਕੀਤਾ ਵਾ। ਸੋ ਅਸੀਂ ਸਮਝਦੇ ਹਾਂ ਵੀ ਪੂਰੇ ਭਾਰਤ ਦੇ ਵਿੱਚ ਜਿੱਥੇ ਵੀ ਕਿਤੇ ਵੀ ਕਿਸਾਨਾਂ 'ਤੇ ਕੋਈ ਹਮਲਾ ਹੁੰਦਾ, ਅਸੀਂ ਉਹਨੂੰ ਸਮਝਦੇ ਵੀ ਸਾਡੇ 'ਤੇ ਹਮਲਾ ਵਾ, ਕਿਸਾਨਾਂ ਮਜ਼ਦੂਰਾਂ 'ਤੇ ਹਮਲਾ, ਸਾਡੇ 'ਤੇ ਹਮਲਾ। ਸੋ ਉਹਦੇ ਵਿਰੋਧ ਦੇ ਵਿੱਚ ਅੱਜ ਅਸੀਂ ਪੂਰੇ ਪੰਜਾਬ ਦੇ ਵਿੱਚ 2 ਘੰਟੇ ਦਾ ਬੰਦ ਕੀਤਾ ਵਾ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸਾਡਾ ਕਾਲੇ ਕਾਨੂੰਨਾਂ 'ਤੇ ਘੋਲ ਚੱਲ ਰਿਹਾ ਵਾ ਇਹ ਹੋਰ ਪ੍ਰਚੰਡ ਹੋਊਗਾ, ਹੋਰ ਤਿੱਖਾ ਹੋਊਗਾ। ਜਿੰਨਾ ਚਿਰ ਹਕੂਮਤ ਇਹ ਕਾਲੇ ਕਾਨੂੰਨ ਵਾਪਸ ਨਹੀਂ ਲੈਂਦੀ ਗੀ, 3 ਆਰਡੀਨੈਂਸ ਵਾਪਸ ਨਹੀਂ ਲੈਂਦੀ ਜੋ ਕਾਨੂੰਨਾਂ ਦਾ ਰੂਪ ਧਾਰ ਚੁੱਕੇ ਆ, ਉਦੋਂ ਤੱਕ ਸਾਡੀ ਲੜਾਈ ਇਹ ਚੱਲਦੀ ਰਹੂਗੀ। ਅੱਜ ਵੱਡੀ ਗਿਣਤੀ ਵਿੱਚ ਮਜ਼ਦੂਰ ਆਗੂ ਮਜ਼ਦੂਰ ਵਰਕਰ ਸਾਡੇ ਨਾਲ ਸ਼ਾਮਿਲ ਹੋਏ ਆ। ਅਸੀਂ ਪੂਰੇ ਪੰਜਾਬ ਦੀਆਂ ਜਿੰਨੀਆਂ ਵੀ ਜਥੇਬੰਦੀਆਂ, ਚਾਹੇ ਉਹ ਕਿਸ ਕਿਸਮ ਦੀਆਂ ਜਨਤਕ ਜਥੇਬੰਦੀਆਂ ਹੋਣ, ਮਜ਼ਦੂਰ ਜਥੇਬੰਦੀਆਂ ਹੋਣ, ਪੱਲੇਦਾਰ ਯੂਨੀਅਨਾਂ ਹੋਣ, ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਇਹ ਲੜਾਈ ਇਕੱਲੇ ਕਿਸਾਨਾਂ ਦੀ ਨਹੀਂ, ਇਹ ਲੜਾਈ ਸਾਡੀ ਸਾਰਿਆਂ ਦੀ ਆ, ਸਾਡੇ ਆਮ ਲੋਕਾਂ ਦੀ ਲੜਾਈ ਆ ਅਤੇ ਇਹਦੇ ਵਿੱਚ ਵੱਧ ਤੋਂ ਵੱਧ ਸਾਡਾ ਸਾਥ ਦਿਓ।